ਬਲਕੀਸ ਹਾਂਜੀ ਐਵੇਂ ਤਾਂ ਕੀ ਲੈ ਕੇ ਆਇਆ ਰਸਗੁੱਲੇ ਰਸਗੁੱਲੇ ਤੇਰੇ ਖਾਣ ਲਈ ਨਹੀਂ ਹੈਗੇ ਅੱਜ ਘਰ ਮਹਿਮਾਨ ਆ ਰਿਹਾ ਉਹਦੇ ਲਈ ਆ ਕੌਣ ਆ ਰਿਹਾ ਸਾਡੇ ਘਰ ਚਾਚਾ ਛਾਮਾ ਉਹ ਤਾਂ ਰੋਜ਼ ਹੀ ਆ ਜਾਂਦੇ ਸਾਡੇ ਘਰ ਖਾਣ ਦੇ ਬਹਾਨੇ ਉਹ ਪਾਗਲੇ ਮਹਿਮਾਨ ਤੇ ਅੱਲਾ ਦੀ ਰਹਿਮਤ ਹੁੰਦੀ ਆ ਲੱਗਦਾ ਆ ਗਏ ਹੈ ਫੜ ਰਸਗੁੱਲੇ ਤਿਆਰ ਕਰ ਤੇ ਬਾਰ ਬਾਰ ਕਹੀ ਜਾਣਾ ਖਾਈ ਨਾ ਹੋਰ ਫਿਰ ਚਾਚਾ ਜੀ ਸਿਹਤਾਂ ਤਬੀਤਾਂ ਠੀਕ ਨੇ ਉਹ ਬਸ ਪੁੱਤਰ ਕੀ ਦੱਸੀਏ ਅੱਜ ਕੱਲ ਸ਼ੂਗਰ ਹੀ ਬੜੀ ਵਧੀ ਰੋਜ਼ ਤੇ ਕਿਲੋ ਮਿਠਾਈ ਖਾ ਜਾਂਦੇ ਹੋ ਸ਼ੂਗਰ ਤੇ ਵਧਣੀ ਹੈ ਕਿੱਦਾਂ ਵੀ ਚਾਚਾ ਜੀ ਕੀ ਹਾਲ ਆ ਹਾਂ ਵੀ ਬਲਕੀਸ ਕੀ ਲਿਆਈ ਹੈ ਰਸਗੁੱਲੇ ਕੈਸੇ ਫਿਰ ਲੱਗੇ ਸਾਡੇ ਰਸਗੁੱਲੇ ਚਾਚਾ ਜੀ ਬੜੇ ਖੁਸ਼ਕ ਨੇ ਰਸਗੁੱਲੇ ਨਹੀਂ ਧਿਆਨੇ ਮੈਂ ਬੈਕਰੀ ਤੋਂ ਤਾਜ਼ਾ ਤਾਜ਼ਾ ਲੈ ਕੇ ਆਇਆ ਵਾਂ ਆਹੋ ਯਾਰ ਬਲਕੀਸ ਆਹ ਰਸਗੁੱਲਿਆਂ ਨੂੰ ਕੀ ਕੀਤਾ ਜੀ ਤੁਸੀਂ ਕਿਹਾ ਸੀ ਨਾ ਰਸਗੁੱਲੇ ਖਾਣੇ ਨਹੀਂ ਇਸ ਕਰਕੇ ਮੈਂ ਚੁਸ ਚੁਸ ਕੇ ਰੱਖ ਦਿੱਤੇ